ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਕੱਲ੍ਹ ਮੰਡੀਆਂ ਦੇ ਵਿੱਚ ਬਈ ਇਹ ਰੋਲ ਬੈਲਟ ਵਾਲੇ ਪੱਖੇ ਦਾ ਕਾਫੀ ਰੁਝਾਨ ਹੈ। ਤਾਂ ਇਹਦਾ ਸਭ ਤੋਂ ਵੱਡਾ ਫਾਇਦਾ ਲੇਬਰ ਨੂੰ ਹੈ ਵੀ ਢੇਰ ਆਪਣੇ ਆਪ ਲੱਗਦਾ ਜਾਂਦਾ ਹੈ। ਉਹਨਾਂ ਦਾ ਇੱਕ ਬੰਦਾ ਜਿਹੜਾ ਪੀਪੇ ਵਾਲਾ ਢੇਰ ਲਾਉਣ ਵਾਲਾ ਉਹ ਫਰੀ ਹੋ ਜਾਂਦਾ। ਅਤੇ ਦੂਜਾ ਫਾਇਦਾ ਬਾਈ ਜੀ ਇਹ ਹੈ ਵੀ ਕਣਕ ਜਾਂ ਝੋਨੇ ਦੀ ਫਸਲ ਦੇ ਵਿੱਚ ਅਗਰ ਮੋਇਸਚਰ ਜ਼ਿਆਦਾ ਹੋਵੇ ਤਾਂ ਉੱਪਰੋਂ ਉਚਾਈ ਤੋਂ ਜਦੋਂ ਥੱਲੇ ਡਿੱਗਦੀ ਹੈ ਆਪਣੀ ਫਸਲ ਪੱਖਾ ਲੱਗਣ ਤੋਂ ਬਾਅਦ, ਤਾਂ ਉਹਦੇ ਵਿੱਚ ਮੋਇਸਚਰ ਦੀ ਕੁਆਂਟਿਟੀ ਵੀ ਘਟਦੀ ਹੈ। ਅਤੇ ਤੀਸਰਾ ਫਾਇਦਾ ਬਾਈ ਜੀ ਇਹ, ਜੇ ਤੁਸੀਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਕਣਕ ਘਰੇ ਰੱਖਣੀ ਹੋਵੇ ਪੱਖਾ ਲਵਾ ਕੇ, ਤਾਂ ਸਿੱਧੀ ਟਰਾਲੀ ਦੇ ਵਿੱਚ ਇਸ ਤਰ੍ਹਾਂ ਲੋਡ ਹੋ ਜਾਂਦੀ ਹੈ ਜੀ। ਸੋ ਆਪਾਂ ਨੂੰ ਵਧੀਆ ਲੱਗਿਆ ਪ੍ਰੋਜੈਕਟ। ਸੋ ਧੰਨਵਾਦ ਬਾਈ ਸਾਰਿਆਂ ਦਾ ਵੀਡੀਓ ਵੇਖਣ ਵਾਸਤੇ।